हरियाणा सरकार दे मुख मंत्री मनोहर लाल खट्टर दे बयान तो बाद पंजाब दे किसान होर भी भड़क चुके हैं, जिस दे चलदे किसानां दे वल्लों संगरूर दे खनौरी बार्डर दे उपर मोर्चा लगाउण दी पूरी तैयारी कीती गई है। किसानां ने कहा कि ओह पिछले दो दिनां तों लंगर अते रहन दी तैयारी विच जुटे होए हन अते जो किसान वड्डे काफले लै के पंजाब तों आउण वाले हन उन्हां दे लई प्रबंध कीते जा रहे हन। दूजे पासे हरियाणा पुलिस ने भी बार्डर दे उपर पुख्ता प्रबंध कीते होए हन। इस मौके उपर पत्रकारां दे नाल गलबात करदे इस पूरे मामले बारे किसान जथेबंदियां दे आगुआं ने होर की जानकारी दित्ती, आओ सुनदे हां। साडा रुख यह होगा जिहड़ा मतलब हरियाणे की सरकार ने खट्टर सरकार ने किया है, इहनू आपां मुख्यमंत्री नहीं कह सकते, सेंटर की कठपुतली है जिहदा कोई मतलब नहीं बनता, जिहड़ा गैर कानूनी ढंग नाल मतलब यह सानू किसानां नू इत्थे रोकण की कोशिश करता है। कोई मतलब नहीं है, जानी कि किसानां दी जिहड़ी आवाज़ है उहनू दबाउणा चाहुंदी है सेंटर सरकार ते हरियाणे की सरकार रल के। जिहड़ा रोह होगा कठ के मुताबिक कोशिश करांगे दिल्ली जाण दी, जे नहीं जाण दे टकरा दे माहौल च पैंदी है हरियाणा सरकार तां फिर जिहड़ा ये रोड है ये बिल्कुल सील होगा। ये कदों तक हुंदा है, इहदी रणनीति नाल दी नाल बणूगी, ये लंबा समा जिवें प्रधान जी दस के गए ने, साडा जिहड़ा टारगेट है बहुत लंबा समा। ये जिहड़े जिहड़ी मतलब तिन्ने कानूनां दी गल है छोटी मन के नहीं चली हुई जथेबंदी भी हफ्ते च खत्म हो जूगी या दस दिन या पंद्रह दिन च, क्यों सेंटर सरकार अजोगपति लोगों की सरकार है, अजोगपति लोगों का जानी कि जिहड़े अदारे ने खोलण वास्ते सारियां जमीनां उहनां दे हवाले करन वास्ते वड्डे रौह च है, वड्डी ताकत च है, ताकत करके लोगों को कुचल के जानी कि कब्जा करवाना चाहती है, कदे असी मंजूर नहीं करांगे। ये लड़ाई लंबी है, लंबी चल सकती है, महीने दर महीने चलूगी। कल प्रधान जी बोले ने पत्रकारों को इंटरव्यू दिती है, वह कहिंदा लड़ाई सालों बद्धी भी चल सकती है, पर किसान जिहड़े पूरे रोच ने, किसान इहनू मन के चले हुए ने, किसानों ने घट्टो घट कई कई ट्रालियां कई कई कमरे राशन दे भर के धर ले, जिहड़े महीने बद्धी असी तैयार हाँ, एक फौज की तरह असी इस नाके ते बैठे हाँ, दस के जावांगे सरकार नू भी पंजाब दिल्ली वल नू वधिया ते हरियाणे की सरकार ने रोकिया तां छट्टा की निकलूगा। भुलेखा है खट्टर सरकार नू, बड़े खट्टर आए ने ते बड़े गए ने, ये लोगों ने पैरां थले लतड़े ने, इहो जे खट्टर बहुत आए ने, इतिहास नहीं पढ़ता, है पढ़ना चाहिए। असीं 23 तरीक नू शाम नू इत्थे पहुंचे हाँ, असीं ऐलान कीता हाँ बकायदा कि खनौरी वाले प्लाजे कल नू इत्थे इस जगह दे उत्ते मोर्चे ते साढ़े लगभग 960 वड्डियां बसां ने, जिहदे च 2400 ट्रालियां होणगियां साडियां, 23 गड्डियां साडियां स्पीकर वालियां जिहड़ियां आले दुआले पिंडां च वी लैके जाणगियां गल्लां, ते लगभग 25 टैंकियां ने जिहड़ियां उह पाणी वालियां। उह कल नू असीं 125,000 तों वध किसान ने जिहड़े भारतीय किसान यूनियन गुराहां दे ਉਹ ਇੱਥੇ ਮਤਲਬ ਹਰਿਆਣੇ ਦੀ ਹੱਦ ਦੇ ਉੱਤੇ ਜਿੱਥੇ ਪੁਲਿਸ ਨੇ ਉਹ ਤੁਸੀਂ ਦੇਖ ਸਕਦੇ ਹੋ ਵੀ ਨਾਕਾ ਲਾਇਆ ਹੋਇਆ, ਅਸੀਂ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਕੀਤਾ, ਉਹ ਵੱਡੇ ਕਾਫਲੇ ਨੇ ਕੱਲ੍ਹ ਨੂੰ ਆਉਣਾ ਅਤੇ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ ਕਿ ਇਹ ਜਿਹੜੇ ਕਾਲੇ ਕਾਨੂੰਨ ਨੇ ਉਹ ਸਰਕਾਰ ਰੱਦ ਕਰੇ। ਕਿੰਨੀ ਕੁ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਲਾਇਆ ਹੋਇਆ ਬਾਰਡਰ 'ਤੇ? ਉਹ ਇੱਕ ਨਾਕਾ ਛੋਟਾ ਲੱਗਿਆ ਹੋਇਆ, ਉਦੋਂ ਅੱਗੇ ਵੱਡਾ ਨਾਕਾ ਲੱਗਿਆ ਹੋਇਆ। ਅੱਜ ਸਾਡਾ ਸਵੇਰੇ ਵੀ ਪੁਲਿਸ ਪ੍ਰਸ਼ਾਸਨ ਆ, ਉਹ ਕਹਿੰਦਾ ਤੁਸੀਂ ਸਾਡੀ ਹੱਦ 'ਤੇ ਇੱਧਰ ਆ ਰਹੇ ਹੋ। ਆਪਾਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਹਜੇ ਪੰਜਾਬ ਦੀ ਹੱਦ 'ਤੇ, ਅਜੇ ਸਾਡਾ ਕੋਈ ਪ੍ਰੋਗਰਾਮ ਹੈ ਨਹੀਂ ਅੱਗੇ ਵਧਣ ਦਾ। ਇਸ ਕਰਕੇ
ਉਹ ਕਹਿੰਦੇ ਵੀ ਅਸੀਂ ਗ੍ਰਿਫਤਾਰੀਆਂ ਪਾਵਾਂਗੇ ਤੁਹਾਡੀਆਂ। ਆਪਾਂ ਕਿਹਾ ਵੀ ਸਾਡਾ ਕੋਈ ਮਤਲਬ ਨਹੀਂ ਬਣਦਾ, ਕੋਈ ਗ੍ਰਿਫਤਾਰੀ ਨਹੀਂ ਦਿੰਦਾ ਸਾਡਾ ਕਿਸਾਨ, ਇਸ ਕਰਕੇ ਅਸੀਂ ਅਜੇ ਪੰਜਾਬ ਦੀ ਹੱਦ 'ਤੇ ਹੈਗੇ ਹਾਂ। ਇਹ ਸਾਡਾ ਜਥੇਬੰਦੀ ਇੱਥੋਂ ਜਦੋਂ ਅਸੀਂ ਇਕੱਠੇ ਹੋ ਗਏ ਕੱਲ੍ਹ ਨੂੰ 26 ਤਰੀਕ ਨੂੰ, ਉੱਥੇ ਅਸੀਂ ਫਿਰ ਪ੍ਰੋਗਰਾਮ ਕਰਾਂਗੇ ਵੀ ਅੱਗੇ ਵਧਣਾ ਕਿ ਅੱਗੇ ਨਹੀਂ ਵਧਣਾ। ਸਾਡੀ ਸੂਬਾ ਕਮੇਟੀ ਜੋ ਦੱਸੂਗੀ ਸਾਨੂੰ ਉਹਦੇ ਮੁਤਾਬਕ ਅਸੀਂ ਕਰਾਂਗੇ। ਜੋ ਅਸੀਂ ਭਾਰਤੀ ਕਿਸਾਨ ਦੀ ਏਕਤਾ ਗ੍ਰਾਹਾਂ ਵੱਲੋਂ ਇੱਥੇ ਜਿਹੜਾ ਅਸੀਂ ਪੜਾਅ ਬਣਾਇਆ ਇੱਕ, ਕੱਲ੍ਹ ਨੂੰ ਵੱਡੀ ਪੱਧਰ ਦੇ ਉੱਤੇ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਕਿਸਾਨ, ਸਾਡੇ ਮਜ਼ਦੂਰ ਵੀਰ, ਸਾਡੀਆਂ ਭੈਣਾਂ ਬੱਚਿਆਂ ਨੇ ਆਉਣਾ ਹੈ। ਇੱਥੇ ਅਸੀਂ ਕੱਲ੍ਹ ਤੋਂ ਆ ਕੇ ਤਿਆਰੀ ਕੀਤੀ ਹੋਈ ਹੈ, ਕਿਉਂਕਿ ਵੱਡੇ ਇਕੱਠ ਨੂੰ ਸੰਭਾਲਣ ਦੀ ਵਾਸਤੇ ਲੰਗਰਾਂ ਦੀ, ਚਾਹ ਦੀ ਬਹੁਤ ਵੱਡੀ ਲੋੜ ਹੁੰਦੀ ਹੈ। ਅਸੀਂ ਹੁਣ ਤੋਂ ਹੀ ਚੁਰਾਂ ਵਗੈਰਾ ਬਣਾਈਆਂ ਨੇਗੀਆਂ, ਲਵੇ ਪਿੰਡਾਂ ਨੂੰ ਕਿਹਾ ਹੈਗਾ ਵੀ ਭਾਈ ਦੁੱਧ ਪਹੁੰਚਾਓ, ਦੁੱਧ ਆ ਵੀ ਰਿਹਾ ਹੈਗਾ। ਅਸੀਂ ਉਸ ਪੜਾਅ ਨੂੰ ਇੱਕ ਮਤਲਬ ਵੀ ਰਾਹਤ ਦੇਣੀ ਹੈ, ਜਿਹੜੀ ਦੂਰੋਂ ਦੂਰੋਂ ਆਉਣਾ ਕਿਸਾਨਾਂ ਨੇ, ਸਾਡੀਆਂ ਭੈਣਾਂ ਨੇ। ਅਸੀਂ ਇੱਥੇ ਚਾਹ ਦਾ ਅਤੇ ਰੋਟੀ ਦਾ ਲੰਗਰ ਵਾਸਤੇ ਅਸੀਂ ਅੱਜ ਇਹ ਪ੍ਰੋਗਰਾਮ ਕੀਤਾ ਹੋਇਆ। ਅਤੇ ਇਸ ਇਕੱਠ ਨੂੰ, ਐਡੇ ਵੱਡੇ ਇਕੱਠ ਨੂੰ ਕੰਟਰੋਲ ਕਰਨ ਵਾਸਤੇ ਜੇ ਅਸੀਂ ਤੁਰਤ ਫੁਰਤ ਕਰੀਏ ਤਾਂ ਕੰਮ ਹੋ ਨਹੀਂ ਸਕਦਾ। ਸਾਨੂੰ 2 ਦਿਨ ਹੋ ਗਏ ਲੱਗਿਆ ਨੂੰ, ਅਤੇ ਸਾਨੂੰ ਸਹਿਯੋਗ ਵੀ ਬਹੁਤ ਮਿਲ ਰਿਹਾ ਪਿੰਡਾਂ 'ਚ। ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਚੱਲਣ ਲੱਗੀਆਂ ਹੋਈਆਂ ਨੇ, ਉਹ ਕਦੋਂ ਸ਼ੁਰੂ ਹੋਣਗੀਆਂ? ਅੱਜ ਸ਼ੁਰੂ ਹੋਣਗੀਆਂ, ਜਦੋਂ ਕਦੋਂ ਚੱਲਣਗੀਆਂ? ਉਹ ਜਿਹੜੀਆਂ ਲੰਗਰ ਵਾਲੀਆਂ ਟਰਾਲੀਆਂ ਨੇ ਜਾਂ ਜਿਹੜੇ ਕਿਸਾਨ ਸਾਡੇ ਵਲੰਟੀਅਰ ਨੇ, ਉਹ ਅੱਜ ਸ਼ੁਰੂ ਹੋ ਰਹੇ ਨੇ, ਆ ਰਹੀਆਂ ਨੇ ਪਿੱਛੇ ਟਰਾਲੀਆਂ, ਉਹਨਾਂ ਨੇ ਸਾਡੇ ਪ੍ਰਬੰਧ ਦੇ ਵਿੱਚ ਲੱਗਣਾ। ਜਿਹੜਾ ਸਾਡੇ ਵੱਡੇ ਕਾਫਲੇ ਨੇ, ਉਹਨਾਂ ਨੇ ਕੱਲ੍ਹ ਨੂੰ ਆਉਣਾ, ਬੱਸਾਂ ਰਾਹੀਂ ਵੀ ਆਉਣਗੇ, ਟਰੱਕਾਂ ਰਾਹੀਂ ਵੀ ਆਉਣਗੇ, ਵੱਖ ਵੱਖ ਸਾਧਨ ਟਰਾਲੀਆਂ ਰਾਹੀਂ ਵੀ ਆਉਣਾ, ਕਿਉਂਕਿ ਇਕੱਠ ਵੱਡਾ ਹੋਣਾ। ਇਸ ਕਰਕੇ ਅੱਜ ਤਾਂ ਸਾਡੇ ਲੰਗਰ ਵਾਲੀਆਂ ਟਰਾਲੀਆਂ ਨੇ ਜਿਹੜੀਆਂ ਦੋ ਦੋ ਪਾਈਆਂ ਹੋਈਆਂ ਨੇ। ਵੱਡੀ ਪੱਧਰ ਦੇ ਵਿੱਚ ਸਾਡੀ ਲੱਕੜ ਰਾਸਣ ਹੈਗਾ, ਆਟਾ ਕੋਟਾ ਉਹਦੇ ਵਿੱਚ ਹੈਗਾ, ਕਿਉਂਕਿ ਇਹ ਸਾਡਾ ਸੰਘਰਸ਼ ਹੈ ਜਿਹੜਾ, ਇਹ 1-2 ਦਿਨਾਂ ਦਾ ਨਹੀਂ ਹੈਗਾ। ਇਹ ਅਸੀਂ ਮਤਲਬ ਵੀ ਐਂ ਮੱਥ ਕੇ ਚੱਲੇ ਹਾਂ ਵੀ ਚਾਹੇ ਸਾਨੂੰ 2 ਮਹੀਨੇ ਲੱਗ ਜਾਣ, ਚਾਹੇ 6 ਮਹੀਨੇ ਲੱਗ ਜਾਣ, ਉਸ ਕਰਕੇ ਵੱਡੀ ਪੱਧਰ 'ਤੇ ਸਾਡਾ ਰਾਸਣ ਜਮ੍ਹਾਂ ਹੋ ਜਾਵੇ। ਹਰਿਆਣਾ ਸਰਕਾਰ ਨੇ ਜਿਹੜਾ ਐਲਾਨ ਕੀਤਾ ਹੈਗਾ, ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਸਖ਼ਤ ਦਿਸ਼ਾ ਨਿਰਦੇਸ਼ ਦੇ ਦਿੱਤੇ ਨੇ, ਕਿ ਉਸ ਨੂੰ ਕਿਵੇਂ ਦੇਖਦੇ? ਜਿਹੜੀ ਮਤਲਬ ਵੀ ਹਰਿਆਣੇ ਦੀ ਸਰਕਾਰ ਹੈਗੀ, ਜਾਂ ਆਪਾਂ ਇਹ ਕਹਿ ਦਈਏ ਵੀ ਮਨੋਹਰ ਲਾਲ ਖੱਟਰ ਹੈ, ਉਹ ਪਹਿਲੇ ਦਿਨ ਤੋਂ ਇਹ ਬਿਆਨ ਦੇਣ ਜਾਂਦਾ ਜਿਹੜੀ ਮੰਦਭਾਗੀ ਹੈ। ਅਸੀਂ ਤਾਂ ਹਮੇਸ਼ਾ ਇਹੀ ਗੱਲ ਕਹਿੰਦੇ ਹਾਂ ਵੀ ਸਾਡੀ ਲੜਾਈ ਹੈ ਦਿੱਲੀ ਨਾਲ, ਸੈਂਟਰ ਸਰਕਾਰ ਨਾਲ ਹੈ। ਤੂੰ ਵਿਚਾਲੇ ਕਾਹਨੂੰ ਰੋੜਾ ਬਣਦਾ, ਇਹ ਉਹਦੇ ਵਾਸਤੇ ਮਾੜੀ ਗੱਲ ਹੈ, ਕਿਉਂਕਿ ਅਸੀਂ ਨਾ ਤਾਂ ਵਿਹਲੇ ਹਾਂ, ਨਾ ਅਸੀਂ ਮਤਲਬ ਵੀ ਕੋਈ ਸਾਨੂੰ ਇਸ ਗੱਲ ਦਾ ਵੀ ਇਹ ਕਿਹੜੀ ਆਰਡੀਨੈਂਸ ਨੇ ਗੇ, ਉਹ ਤਾਂ ਕਹੀ ਜਾਂਦੇ ਕਿ ਉਹ ਵਾਂਗੂ ਰੱਖਦੇ ਨੇ। ਇਹ ਤਾਂ ਸਾਨੂੰ ਪਤਾ, ਜਿਹੜੇ ਛੋਟੇ ਛੋਟੇ ਬੱਚੇ ਵੀ ਨੇ ਜਿਹੜੇ ਇੰਨੀ ਮਤਲਬ ਤਕਲੀਫ 'ਚ ਨੇ, ਉਹਨਾਂ ਨੇ ਕਿਹਾ ਹੈਗਾ ਵੀ ਸਾਡਾ ਚਾਹੇ ਘਰ ਘਾਟ ਨਾ ਰਹੇ, ਪਰ ਅਸੀਂ ਨੇ ਜਿਹੜੇ ਇਹ ਆਰਡੀਨੈਂਸ ਲਾਗੂ ਨੇ।